ਘੁੰਮਣ ਪਹਾੜਾਂ ਵੱਲ ਜਾਣ ਨਾਲੋਂ ਪਹਿਲੋਂ ਇਹ ਇੱਕ ਵਾਰੀ ਊਠਾਂ ਵਾਲੇ ਸ਼ਹਿਰ ਹੋ ਕੇ ਆਉਂਦੀ ਏ। ਉਹ ਸ਼ਨੀਵਾਰ ਐਤਵਾਰ ਮਿਲੂ ਗੋਰੀਏ ਗੋਲ ਚੌਂਕਾਂ ਵਾਲੇ ਇਹ ਸ਼ਹਿਰ 'ਚ ਖੜੀ। ਸੜਕਾਂ ਤੇ ਘੁੰਮਦੀ ਹੀ ਮਿਲੂ ਨਖੜੋ ਮਿੱਤਰਾਂ ਦੀ ਗੱਡੀ ਛੇਤੀ ਘਰੇ ਨਹੀਂ ਵੜੀ। ਸੜਕਾਂ ਤੇ ਘੁੰਮਦੀ ਹੀ ਮਿਲੂ ਨਖੜੋ ਮਿੱਤਰਾਂ ਦੀ ਗੱਡੀ ਛੇਤੀ ਘਰੇ ਨਹੀਂ ਵੜੀ। ਛੋਟੇ ਵੱਡੇ ਭਾਈ ਜੋ ਸਮੁੰਦਰਾਂ ਤੋਂ ਪਾਰ ਨੇ ਵਾਰ ਦੇ ਪਲਾਜ਼ਿਆਂ 'ਚ ਕਾਰਾਂ ਬੰਨ ਡਾਰ ਨੇ। ਪਿਓ ਦਾਦਿਆਂ ਨੇ ਕੱਢੀ ਜਿੰਨਾ ਉੱਤੇ ਗੋਰੀਏ ਕਾਰਾਂ ਸਾਡਾ ਸ਼ੌਂਕ ਤੇ ਟਰੈਕਟਰ ਪਛਾਣ ਨੇ। H4 ਹਾਈ ਰਹਿੰਦੇ